मैं तुहानू सब नू कहना चाहुंदा जिन्हां ने न्याणे जम्मणे ने बच्चियां दी साइकी ते बड़ियां किताबां ने इंग्लिश विच तुसी ओह पढ़िया करो। बच्चा पेट विच होवे मां जरूर उहदे ते किताब पढ़े भी बच्चे दा सुभाअ किदां मैं बनाउणा है, साइकी कढ़नी। जदों बच्चा वड्डा होवे इक किताबां मिल जांदियां, इत्थे बहुत ने गोरियां ने लिखियां कमाल दियां बुक्स ने। अपने बच्चे लिए किताब पढ़िया करो भी मैं अपने बच्चे नू बनाउणा किदां दा। हुण एक गल वेखो, आपां अपने बच्चे नू कदे कल्ला नहीं सवाउंदे, छोटा जिहा बच्चा कल्ला नहीं सवाउंदे। ते गोरे अपने बच्चे नू छे महीने दे नू दूजे कमरे च सवा दिंदे, आउंदे नू बाहर बैड दे नाल उह जिहड़ा थां नहीं बणिया हुंदा उत्थे। अपने वाले जो चेक करन आउंदे ने ना घरां घरां च, बच्चा जदों जम्मदा चेक करन आउंदे आ ना, मां प्यो पाउणगे ते बैड दे उत्ते ही विचाले, उहनां नू कहणगे उधर पाउंदे आ प्यो, जे कह दूं मैं दूजे कमरे सौंदा मैं इदां नहीं। ਉਹ ਕਹਿਣਗੇ ਮੱਧ ਹੀ ਨਾ ਦਿਓ ਕਿਤੇ ਤੁਸੀਂ ਨਿਆਣੇ ਸਾਡੇ ਨੂੰ, ਕਿਉਂਕਿ ਨਿਆਣਾ ਤੂੰ ਜੰਮਿਆ ਹੀ ਹੈ ਕੈਨੇਡਾ ਦਾ ਹੈ, ਹੈ ਕੈਨੇਡਾ ਦਾ ਹੈ। ਅਤੇ ਮੈਂ ਹੈਰਾਨ ਵੀ ਹਾਂ, ਮੈਂ ਇੱਥੇ ਆਪਣੇ ਵੀਰ ਨੂੰ ਪੁੱਛਿਆ, ਸਾਡਾ ਮੁੰਡਾ ਮਨੀ ਮੇਰਾ ਸਾਡਾ ਸਾਥੀ ਹੈ, ਅਤੇ ਉਹ ਮੈਨੂੰ ਪੁੱਛਿਆ, ਮੈਂ ਕਿਹਾ ਤੇਰੇ ਬੱਚਾ ਮੁੰਡਾ ਹੋਇਆ ਹੁਣ ਪਿੱਛੇ ਜੇ, ਉਹਦਾ ਨਾਮ ਮੈਂ ਰੱਖਿਆ ਗੁਣਰਾਜ ਸਿੰਘ। मैं उन्हूं पुछया, मैं क्या भी किन्ने कु पैसे लगे बई, चार पांच दिन तेरा बच्चा हॉस्पिटल च रहा, ऑक्सीजन लाई रखियां, दवाइयां दई गए, ते तेरे किन्ने कु पैसे लगे? मैं उन्हूं पुछया। मैनू कहिंदा भाई साहब जिहड़ी बार मैं गड्डी खिलारी सी ना पार्किंग दी, पर्ची कल्ली दे के आया, एक पैसा नहीं लगा। पार्किंग दी पर्ची दित्ती सी कल्ले, एक पैसा नहीं लग्या। साडे इंडिया विच ते ढिड पाड़ी इस करके दिंदे आ बीबियां दे भी जदों वड्डा ऑपरेशन होएगा लख रुपया बिल बनेगा। सच है कि झूठ है? एक कंट्री दे विच तो एक पैसा नहीं दिता, कहिंदे एक ना बारे ओ जदों जिथे गड्डी खड़ी सी बस ओदे ही दे के आए हैं। चार दिन हॉस्पिटल च रहा, भावें जिन्ना लख रुपया भी लग जाए बच्चे ते दसो लाउणगे कि नहीं, जे इत्थे दा सिटीजन जम्मिया बोलो। हाय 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 हाय, ओए लानत उहनां दे जिहड़ा इस कंट्री नाल धोखा करे, जिहड़ा इस देश नाल धोखा करे। इत्थे जम्म के इन्नी सहूलत जिथे होवे, बंदे दी जिथे कदर होवे, तरसदी है। एक मां जूबा सिटी विच एक बार बच्चा डिग पिया, वह आ गए कहिंदे न्याणा सानू तुसी सांभ नहीं सकते, जे जम्मिया ते सांभना नहीं। वह बच्चा दूजी वारी फिर डिग पिया, पुलिस फिर आ गई। सुनो, पुलिस फिर आ गई, वह जो दूजी वारी आया तो वह फिर आए, तो वह फिर वॉर्निंग दे गए। कुदरती वह बच्चा तीजी वारी डिग पिया, तीजी वारी पौड़ियां तो डिगया बच्चा लै गए, कहिंदे हुण 18 साल बाद देंगे, तरले लै ले जोर ला लिया, मुड़ के उन्होंने बच्चा नहीं दिता, कहिंदे हुण नहीं देना, जे जम्मिया सांभ नहीं सकते तो लै गए बच्चा चक के। ਉਹ ਰੋਂਦੀ ਹੈ ਕਹਿੰਦੀ ਇਕੱਲਾ ਇਕੱਲਾ ਬੱਚਾ ਲੈ ਦਿੰਦੇ ਹੀ ਨਹੀਂ। ਉਹ ਕਹਿੰਦੇ ਸਾਂਭਦਾ ਤੂੰ ਹੈ ਪਰ ਹੈ ਇਹ ਕੈਨੇਡੀਅਨ ਹੈ, ਕੈਨੇਡੀਅਨ ਇਹ ਅਮੈਰੀਕਨ ਹੈ, ਅਮੈਰੀਕਨ ਬੱਚਾ ਹੈ, ਤਾਂ ਹੀ ਤਾਂ ਆਪਾਂ ਮਾਰ ਨਹੀਂ ਸਕਦੇ ਥੱਪੜ ਵੀ ਟਿੱਕ ਕੇ ਬਹਿ ਜਾ। ਹੁਣ ਇੰਡੀਆ ਵਾਲਾ ਹੁੰਦਾ ਆਪਾਂ ਕਹਿਣਾ ਸੀ ਖੜ ਜਾ ਤੂੰ, ਪਾ ਕੇ ਵਿਖਾ ਰੌਲਾ। ਹੁਣ ਸਾਨੂੰ ਡਰ ਲੱਗਦਾ ਵੀ ਕੈਨੇਡੀਅਨ ਹੈ, ਅਤੇ ਇਹਨੂੰ ਸਰਕਾਰਾਂ ਨੇ ਸਮਝਾਇਆ ਵੀ 911 'ਤੇ ਕਾਲ ਕਰਦੀ ਜੇ ਤੈਨੂੰ ਝਿੜਕਿਆ ਹੈ, ਅਤੇ ਰਕਸ਼ਾ ਉਹਦੀ ਕਿ ਉਹਨਾਂ ਨੂੰ ਦੱਸਿਆ ਵੀ ਤੇਰੇ ਮਾਂ ਪਿਓ ਨੇ ਤੇਰੀ ਰਕਸ਼ਾ ਨਹੀਂ ਕਰਨੀ। ਕੈਨੇਡਾ ਕਹਿੰਦਾ ਅਸੀਂ ਕਰਾਂਗੇ ਤੇਰੀ ਰਕਸ਼ਾ, ਅਮਰੀਕਾ ਕਹਿੰਦਾ ਅਸੀਂ ਤੇਰੀ ਰਕਸ਼ਾ ਕਰਾਂਗੇ, ਸਾਨੂੰ ਦੱਸੀ, ਸਾਨੂੰ ਦੱਸੀ ਜੇ ਤੈਨੂੰ ਕੁਛ ਕਹਿਣਗੇ, ਕਿਉਂਕਿ ਪੁੱਤ ਸਾਡਾ ਹੈ, ਬੱਚਾ ਸਾਡਾ ਹੈ। ਵੀਰੋ ਐਡੀ ਸਿਰਦਰਦੀ,
ਐਡੀ ਸਿਰਦਰਦੀ ਤੇਰੀ ਇਸ ਦੇਸ਼ ਨੇ ਲੈ ਲਈ, ਤੇਰੇ ਬੱਚੇ ਦੀ ਜ਼ਿੰਮੇਵਾਰੀ ਸਾਰੀ ਹੀ ਚੱਕ ਲਈ ਉਹਨਾਂ ਨੇ। ਮਾਂ ਦੇ ਢਿੱਡ 'ਚ ਬੱਚਾ ਹੁੰਦਾ, ਫੀਡ ਦੇ ਪੈਸੇ ਦੇਣ ਲੱਗ ਜਾਂਦੇ, ਕਹਿੰਦੇ ਵਧੀਆ ਖੁਰਾਕ ਖਾਈ ਬੱਚਾ ਤੇਰੇ ਪੇਟ 'ਚ ਸਾਡਾ। ਮਾਂ ਬੱਚੇ ਨੂੰ ਜੰਮਦੀ ਹੈ ਫਿਰ ਵੀ ਪੈਸੇ ਲੱਗ ਜਾਂਦੇ। ਵੀਰੋ ਮੈਨੂੰ ਇੱਕ ਗੱਲ ਦੱਸੋ, ਸਭ ਤੋਂ ਵੱਡੀ ਜ਼ਿੰਮੇਵਾਰੀ ਕਿਹਦੀ ਹੁੰਦੀ ਹੈ? ਤੁਸੀਂ ਬੱਚੇ ਸਾਰੀ ਜ਼ਿੰਮੇਵਾਰੀ ਕੀ ਹੈ ਅਸਲ 'ਚ? ਸਭ ਤੋਂ ਵੱਡੀ ਜ਼ਿੰਮੇਵਾਰੀ ਬੰਦੇ ਲਈ ਕਾਹਦੀ ਹੈ? ਬੋਲੋ ਬੋਲੋ ਵੀਰੋ, ਬੱਚਿਆਂ ਦੀ। ਸਿੱਧੀ ਜੀ ਗੱਲ ਹੈ, ਕਿਹਦੀ ਜ਼ਿੰਮੇਵਾਰੀ ਹੈ? ਬੱਚਿਆਂ ਦੀ। ਅਤੇ ਬੱਚਿਆਂ ਦੀ ਜ਼ਿੰਮੇਵਾਰੀ ਕਿਹਨੇ ਚੱਕ ਲਈ? ਕੰਟਰੀ ਨੇ, ਦੇਸ਼ ਨੇ। ਅਸੀਂ ਪਾਲਣੇ ਨੇ, ਫਰਜ਼ ਨਿਭਾਉਣਾ ਆਪਾਂ। 18 ਸਾਲ ਸਾਡੇ ਕੋਲ ਨੇ, ਪਾਲਾਂਗੇ ਸਾਂਭਾਂਗੇ, ਫਿਰ ਇੱਥੇ ਕਾਹਤੋਂ ਸਟ੍ਰੈਸ 'ਚ ਰਹਿੰਦਾ ਹੈ? ਇੱਥੇ ਤਾਂ ਤੂੰ ਉੱਦਾਂ ਹੀ ਉੜਿਆ ਫਿਰਿਆ ਕਰ, ਕੋਈ ਟੈਨਸ਼ਨ ਹੀ ਕੋਈ ਨਹੀਂ। ਇੰਡੀਆ ਵਾਲੇ ਕਿਸੇ ਪਿਓ ਨੂੰ ਕਹੋ, ਇੰਡੀਆ ਵਾਲੇ ਕਿਸੇ ਪਿਓ ਨੂੰ ਕਹੋ ਵੀ ਤੇਰੇ ਬੱਚੇ 18 ਸਾਲ ਤੋਂ ਬਾਅਦ ਕਨੇਡਾ ਜਾਣਗੇ, ਸਾਡੀ ਗਰੰਟੀ ਹੈ। ਉਹਨੇ ਉੱਡਿਆ ਹੀ ਫਿਰਨਾ ਵੀ ਮੇਰੇ ਬੱਚੇ ਮਤਲਬ ਕਨੇਡਾ ਜਾਣਗੇ, ਅਤੇ ਮਤਲਬ ਹੁਣ ਇਹ ਸੈੱਟ ਨੇ। ਸਟ੍ਰੈਸ ਹੋਏਗੀ ਉਸ ਪਿਓ ਨੂੰ, ਤੁਹਾਡੇ ਤਾਂ ਜੰਮੇ ਹੀ ਕਨੇਡਾ 'ਚ ਨੇ। ਅਸੀਂ ਸਟ੍ਰੈਸ 'ਚ ਕਿਉਂ ਹਾਂ? ਉਹ ਆਪਾਂ ਤਾਂ ਉੱਦਾਂ ਹੀ ਉੜੇ ਫਿਰਿਆ ਕਰੋ, ਖੁਸ਼ ਰਿਹਾ ਕਰੋ ਵੀ ਹੁਣ ਸਾਨੂੰ ਕਾਹਦੀ ਟੈਨਸ਼ਨ ਹੈ, ਕਰ ਲੈਣਗੇ ਆਪੇ, ਸਰਵਾਈਵ ਕਰ ਲੈਣਗੇ। 16 ਸਾਲ ਦੇ ਲਾਇਸੈਂਸ ਲੈ ਲੈਣਗੇ, ਪਾਰਟ ਟਾਈਮ ਇਹ ਜੋਬ ਕਰਨ ਲੱਗ ਜਾਣਗੇ, ਆਪੇ ਇਹਨਾਂ ਨੇ ਕੰਮ ਕਰ ਲੈਣੇ ਨੇ। ਜੇ ਅਸੀਂ ਇੰਡੀਆ ਤੋਂ ਆ ਕੇ ਘਰ ਲੈ ਸਕਦੇ ਹਾਂ ਤਾਂ ਇਹ ਇੱਥੇ ਰਹਿ ਕੇ ਨਹੀਂ ਲੈ ਸਕਦੇ? ਫਿਰ ਮੈਨੂੰ ਇਹ ਜਵਾਬ ਦੇ ਵੀ ਤੂੰ ਦੁਖੀ ਦੁਖੀ ਕਿਉਂ ਰਹਿੰਦਾ? ਤੇਰੇ ਦੁੱਖ ਦਾ ਕਾਰਨ ਕੀ ਹੈ? ਤੂੰ ਰੋਂਦਾ ਕਿਉਂ ਹੈ? ਇੰਡੀਆ ਵਾਲਿਆਂ ਨਾਲੋਂ ਵੱਧ ਬੀਬੀਓ ਤੁਸੀਂ ਕਿਉਂ ਰੋਂਦੀ ਹੈ? ਮੈਨੂੰ ਇਹ ਦੱਸੋ, ਇੰਡੀਆ ਵਾਲੀਆਂ ਬੀਬੀਆਂ ਤੋਂ ਵੱਧ ਤੁਸੀਂ ਕਿਉਂ ਰੋਂਦੀ ਹੈ? ਤੁਸੀਂ ਦੁਖੀ ਕਿਉਂ ਹੈ ਵੀਰੋ? ਤੁਸੀਂ ਫਿਰ ਪਰੇਸ਼ਾਨ ਕਿਉਂ ਹੈ? ਇਹਦਾ ਮਤਲਬ ਇਹ ਹੈ, ਬਹੁਤ ਜਾਲ ਤੁਸੀਂ ਗਲਤ ਪਾ ਲਏ ਹੈ। ਆਪੇ ਫਾਥੜੀਏ, ਤੈਨੂੰ ਕੌਣ ਛੁਡਾਵੇ? ਸਿਆਣੇ ਕਹਿੰਦੇ ਹੈ, ਆਪਾਂ ਇੰਡੀਆ 'ਚ ਸੁਣਦੇ ਰਹੇ ਹਾਂ, ਉਹ ਕਹਿੰਦੇ ਸੀ ਕਰਮ ਜਾਣਗੇ ਨਾਲੇ ਤੁਰ ਜਾ ਬਰਮਾ ਨੂੰ। ਚੇਤਾ ਹੈ? ਕਰਮ ਤੇ ਕੰਮ ਤੇ ਤੇਰੇ ਨਾਲ ਹੀ ਜਾਣਗੇ, ਭਾਵੇਂ ਬਰਮਾ ਨੂੰ ਤੁਰ ਜਾ, ਤੂੰ ਤੇ ਉੱਦਾਂ ਦਾ ਹੀ ਰਹੇਗਾ। ਠੀਕ ਹੈ, ਜਿਹੜਾ ਲਾਹੌਰ ਉੱਦਾਂ ਦਾ, ਪਿਸ਼ੌਰ ਵੀ ਉੱਦਾਂ ਦਾ। ਠੀਕ ਹੈ, ਜਿਹੜੇ ਬੰਦੇ ਨੂੰ ਟੈਨਸ਼ਨ ਲੈਣ ਦੀ ਐਵੇਂ ਹੀ ਸੋਚਣ ਦੀ ਆਦਤ ਹੈ, ਉਹਨੇ ਇੰਡੀਆ 'ਚ ਵੀ ਐਵੇਂ ਹੀ ਸੋਚਣਾ, ਉਹਨੇ ਕਨੇਡਾ 'ਚ ਆ ਕੇ ਵੀ ਐਵੇਂ ਹੀ ਸੋਚੀ ਜਾਣਾ। ਇਹ ਬਿਮਾਰੀ ਹੈ, ਐਵੇਂ ਹੀ ਸੋਚਣਾ, ਫਾਲਤੂ ਸਟ੍ਰੈਸਾਂ ਪਾ ਕੇ ਹੀ ਰੱਖਣੀਆਂ ਗਈਆਂ। ਸਾਡੇ ਪੰਜਾਬੀਆਂ ਦਾ ਸੁਭਾਅ ਨਿੱਕੀ ਜਿਹੀ ਗੱਲ ਨੂੰ ਵੱਡੀ ਸਾਰੀ ਕਰਕੇ, ਸਾਨੂੰ ਰਾਈ ਜਿੰਨੀ ਤਕਲੀਫ ਹੁੰਦੀ ਸਾਨੂੰ ਪਹਾੜ ਵਰਗੀ ਲੱਗਦੀ ਹੈ, ਸਾਡੀ ਆਦਤ ਹੈ। ਜਦੋਂ ਸਾਨੂੰ ਦੁਖੀ ਰਹਿਣ ਦੀ ਆਦਤ ਪੈ ਜਾਂਦੀ ਹੈ ਨਾ ਵੀਰੋ, ਫਿਰ ਸਾਨੂੰ ਕੋਈ ਸੁਖੀ ਨਹੀਂ ਕਰ ਸਕਦਾ। ਅਤੇ ਲਿਖ ਲਓ, ਜਿਹਨੂੰ ਸੁਖੀ ਰਹਿਣ ਦੀ ਆਦਤ ਪੈ ਜਾਂਦੀ ਹੈ ਉਸ ਬੰਦੇ ਨੂੰ ਕੋਈ ਦੁਖੀ ਨਹੀਂ ਕਰ ਸਕਦਾ। ਆਦਤ ਪੈ ਗਈ ਖੁਸ਼ ਰਹਿਣ ਦੀ, ਕਾਇਮ ਰਹਿਣ ਦੀ ਆਦਤ ਪੈ ਗਈ। ਅਸਲ 'ਚ ਸਾਨੂੰ ਨਾ ਆਦਤ ਪਈ ਹੋਈ ਹੈ, ਇੰਡੀਆ 'ਚ ਰਹੇ ਹਾਂ, ਇੰਡੀਆ 'ਚ ਜੰਮੇ ਹਾਂ, ਲੋਕਾਂ ਤੋਂ ਸੁਣਿਆ ਹੈ, ਸਾਨੂੰ ਆਦਤ ਪੈ ਗਈ ਹੈ। ਚੰਗੇ ਭਲੇ ਵੀ ਹੋਵਾਂਗੇ, ਰਾਜੀ ਬਾਜੀ ਵੀ ਹੋਵਾਂਗੇ, ਪੂਰੀ ਚੜ੍ਹਦੀ ਕਲਾ ਵੀ ਹੋਏਗੀ, ਤਾਂ ਵੀ ਲੱਗੇਗਾ ਯਾਰ ਕੁਝ ਹੋ ਹੀ ਨਾ ਜਾਵੇ, ਹਾਏ ਕਿਤੇ ਕੁਝ ਹੋ ਹੀ ਨਾ ਜਾਵੇ, ਇੱਦਾਂ ਹੀ ਡਰ ਲੱਗੇ, ਹੋਇਆ ਕੁਛ ਵੀ ਨਹੀਂ ਹੁੰਦਾ, ਐਵੇਂ ਹੀ ਘਬਰਾਈ ਜਾਂਦੇ। ਤਾਂ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀਰੋ, ਬੜੀ ਵੱਡੀ ਗੱਲ ਹੈ ਤੁਸੀਂ ਇੱਥੇ ਹੋ। ਮੈਂ ਪਿੱਛੇ ਜੇ ਇੱਕ ਗੱਲ ਕਲਿੱਪ ਵਿੱਚ ਵੀ ਕੀਤੀ ਸੀ, ਤੁਹਾਡੇ ਕੋਲ ਸਿਟੀਜ਼ਨ ਹੋ ਜਿਹੜੇ ਇੱਥੋਂ ਦੇ, ਉਹਨਾਂ ਕੋਲ ਕੈਨੇਡੀਅਨ ਪਾਸਪੋਰਟ ਹੈਗੇ ਆ ਕਿ ਨਹੀਂ? ਬੋਲੋ। ਅੱਧਿਆਂ ਕੋਲ ਤਾਂ ਹੋਣਗੇ ਜਿਹੜੇ ਇੱਥੇ ਬੈਠੇ ਹੋ, ਹੈਗੇ ਆ ਕਿ ਨਹੀਂ ਕੈਨੇਡੀਅਨ? ਮੈਨੂੰ ਇਹ ਦੱਸੋ,
ਇਹੋ ਆ ਜਿਹੜਾ ਤੇਰਾ ਕੈਨੇਡੀਅਨ ਪਾਸਪੋਰਟ ਹੈ ਜਿਹਦੇ ਤੇ ਤੇਰੀ ਫੋਟੋ ਲੱਗੀ ਹੈ, ਮੇਰੇ ਇਲਾਕੇ ਦੇ 20 ਪਿੰਡ ਕਰੋੜ ਕਰੋੜ ਰੁਪਈਆ ਦੇਣ ਨੂੰ ਵੀ ਤਿਆਰ ਹੋਣਗੇ ਜਿਹੜੇ ਕਹਿਣਗੇ ਜੇ ਮੈਨੂੰ ਮਿਲ ਜੇ। ਸਮਝਦੇ ਹੋ, ਸਮਝਦੇ ਹੋ, ਇੰਡੀਆ ਵਿੱਚ 130 ਕਰੋੜ ਆਬਾਦੀ ਹੈ ਤੇ 100 ਕਰੋੜ ਬੰਦਾ ਇੰਡੀਆ 'ਚ ਇੱਦਾਂ ਦਾ ਹੋਣਾ ਹੈ ਜਿਹੜਾ ਤੇਰੇ ਵਾਲੇ ਪਾਸਪੋਰਟ ਨੂੰ ਤਰਸਦਾ ਹੈ। ਆ ਸਾਡੇ ਅਮਰੀਕਾ ਗਿਆ, ਅਮਰੀਕਾ ਵਾਲਾ ਮੁੰਡਾ ਮੇਰੇ ਕੋਲ ਗਿਆ, ਅਸੀਂ ਬਾਗ 'ਚ ਤੁਰੀਏ, ਗੱਲਾਂ ਕਰੇ, ਬੜਾ ਇੱਦਾਂ ਇੱਦਾਂ ਇੱਦਾਂ। ਮੈਂ ਕਿਹਾ ਓਏ ਤੂੰ ਘੱਟ ਨਹੀਂ, ਤੈਨੂੰ ਪਤਾ ਅੰਦਰ ਤੇਰਾ ਇੱਕ ਬੈਗ ਪਿਆ ਹੈ? ਕਹਿੰਦਾ ਹਾਂ। ਬੈਗ 'ਚ ਇੱਕ ਜੇਬ ਹੈ? ਕਹਿੰਦਾ ਹਾਂ। ਮੈਂ ਕਿਹਾ ਜੇਬ ਦੇ ਵਿੱਚ ਇੱਕ ਪਾਸਪੋਰਟ ਪਿਆ ਹੈ? ਕਹਿੰਦਾ ਹਾਂ। ਮੈਂ ਕਿਹਾ ਉਹਦੇ ਉੱਤੇ ਲਿਖਿਆ ਅਮੈਰੀਕਨ? ਕਹਿੰਦਾ ਹਾਂ। ਮੈਂ ਕਿਹਾ 100 ਕਰੋੜ ਇੰਡੀਅਨ ਬੰਦਾ ਇਹਨੂੰ ਤਰਸਦਾ ਹੈ ਜੋ ਤੇਰੇ ਕੋਲ ਹੈਗਾ। ਪਰ ਇੱਕ ਜਿਹੜੀ ਸਾਈਕੀ ਹੈ ਨਾ ਬੰਦੇ ਦੀ, ਉਹ ਇਹ ਹੈ ਜੋ ਮਿਲ ਜਾਂਦਾ ਹੈ ਉਹਦੀ ਕਦਰ ਨਹੀਂ, ਇਹ ਫਿਰ ਅਗਲੇ ਸਟੈਪ 'ਤੇ ਚਲੇ ਜਾਂਦਾ। ਜਦੋਂ ਦੂਜਾ ਮਿਲ ਜਾਂਦਾ ਫਿਰ ਇਹ ਉਦੋਂ ਅਗਲੇ ਸਟੈਪ 'ਤੇ ਚਲ ਜਾਂਦਾ। ਇਹ ਸਾਡੀ ਸਾਈਕੀ ਇੱਦਾਂ ਦੀ, ਪ੍ਰੈਜੈਂਟ ਨੂੰ ਮਾਣਦਾ ਹੀ ਨਹੀਂ, ਜੋ ਹੁੰਦਾ ਹੈ ਉਹਨੂੰ ਨਹੀਂ ਮਾਣਦਾ। ਵੇਖਿਓ ਜਦੋਂ ਆਪਾਂ ਕੈਨੇਡਾ ਰਹਿੰਦੇ ਸੀ ਫਿਰ ਪਤਾ ਕੀ ਸੋਚਦੇ, ਇੰਡੀਆ ਰਹਿੰਦੇ ਸੀ, ਹਾਏ ਕੈਨੇਡਾ ਕਦੋਂ ਜਾਵਾਂਗੇ। ਕੈਨੇਡਾ ਆ ਗਏ, ਮਹੀਨਾ ਅਜੇ ਇੱਕ ਨਹੀਂ ਲੰਘਿਆ, ਹੁਣ ਪਤਾ ਕਹਿੰਦੇ ਹਾਏ ਇੰਡੀਆ ਕਦੋਂ ਜਾਵਾਂਗੇ। ਲੈ ਸੱਚੀ ਆਪਾਂ ਇੱਦਾਂ ਦੇ ਹਾਂ, ਸੱਚੀ ਇੱਦਾਂ ਦੇ ਹਾਂ। ਮੁੰਡਾ ਮੁੰਡਾ ਹੋ ਜੇ ਬਸ ਆਪਾਂ ਖੁਸ਼ੀ ਖੁਸ਼ ਹਾਂ। ਮੁੰਡਾ ਜੰਮ ਪਿਆ, ਹੁਣ ਕਿੰਨੇ ਕੁ ਦਿਨ ਖੁਸ਼ ਹੈ, ਮਠਿਆਈਆਂ ਵੰਡ ਲਈਆਂ, ਹਫ਼ਤਾ ਲੰਘ ਗਿਆ, 2 ਲੰਘ ਗਏ, 20 ਦਿਨਾਂ ਬਾਅਦ ਫਿਰ ਉੱਦਾਂ ਦੇ ਹੀ ਹੈ। ਦੱਸੋ ਮੈਨੂੰ ਜਿਹੜਾ ਮੁੰਡਾ ਜੰਮੇ ਦਾ ਚਾਅ ਸੀ ਹੁਣ ਕਿਉਂ ਨਹੀਂ ਚਾਹ? ਮੁੰਡਾ ਨਹੀਂ, ਧੀ ਬੱਤੀ ਵੀ ਹੋਵੇ ਕੋਈ ਫਰਕ ਥੋੜ੍ਹਾ ਹੈ। ਧੀ ਦਾ ਆਪਣਾ ਇੱਕ ਰੁਤਬਾ, ਇੱਕ ਥਾਂ ਹੈ, ਤਾਂ ਧੀ ਦਾ ਪੁੱਤ ਦਾ ਆਪਣਾ ਇੱਕ ਥਾਂ ਹੈ ਜ਼ਿੰਦਗੀ 'ਚ। ਬੱਚਾ ਆ ਜੇ ਬਸ ਇੱਕ ਵਾਰੀ ਆ ਗਿਆ, ਹੁਣ ਮਹੀਨੇ ਕੁ ਬਾਅਦ ਤੁਰਾ ਫਿਰ ਉਹੀ ਮੂੰਹ ਬਣਿਆ। ਘਰ ਲੈ ਲਈਏ ਬਾ, ਫਿਰ ਤਾਂ ਨਜ਼ਾਰੇ ਨੇ। ਆ ਲੈ ਹੁਣ ਲੈ ਲਿਆ, ਘਰ ਲੈ ਲਿਆ, ਬਾਹਰ ਖੜ ਕੇ ਫੋਟੋ ਵੀ ਆ ਮੈਂ ਖਰੀਦਿਆ, ਫੋਨ ਲਾ ਲਾ ਕੇ ਰਿਸ਼ਤੇਦਾਰਾਂ ਨੂੰ, ਆਹ ਬਾਥਰੂਮ ਹੈ, ਆਹ ਵੇਖੋ, ਵੀਡੀਓ ਕਾਲ ਲਾ ਕੇ ਸਾਰਿਆਂ ਨੇ ਵਿਖਾਏ ਕਿ ਨਹੀਂ, ਆਹ ਬੈਡਰੂਮ ਹੈ ਸਾਡਾ, ਆਹ ਬਾਲਕੋਨੀ ਹੈ, ਆਹ ਰਸੋਈ ਹੈ, ਆਹ ਖੋਲ ਖੋਲ ਕੇ ਵੀ ਆਹ ਕੱਪ ਵੀ ਵੇਖ ਲਓ ਸਾਡੇ ਅੰਦਰ ਪਏ ਨੇ, ਸਭ ਵਿਖਾਏ ਆ ਤੁਸੀਂ। ਚਾਹ ਚੜਿਆ ਹੋਇਆ ਸੀ, ਲੰਘ ਗਿਆ ਮਹੀਨਾ, ਹੁਣ ਕਿਵੇਂ ਹੋ? ਹੁਣ ਘਰ ਨਵਾਂ ਲੈ ਲਿਆ, ਹੁਣ ਤਾਂ ਲੈ ਲਿਆ, ਹੁਣ ਮਹੀਨੇ ਕੁ ਬਾਅਦ ਹੁਣ ਤਾਂ ਪੂਰੇ ਖੁਸ਼ ਹੋਵੋਗੇ, ਹੁਣ ਫਿਰ ਔਖਾ ਹੀ ਆ। ਛੋਟਾ ਪੈ ਗਿਆ, ਲੈ ਹੁਣ ਫਿਰ ਔਖੇ, ਹੁਣ ਤੇਰਾ ਕਰੇ ਕੀ ਦਰ ਬੰਦਾ? ਗੱਡੀ ਲੈਣੀ ਆ ਓਏ, ਜਦੋਂ ਨਵੀਂ ਨਵੀਂ ਆਈ ਇਹਨੂੰ ਅੰਦਰ ਗਰਾਹ 'ਚ ਖਿਲਾਰਨਾ, ਇਹ ਨਹੀਂ ਬਾਹਰ ਖੜਨੀ ਚਾਹੀਦੀ, ਧੁੱਪ ਨਾ ਲੱਗ ਜੇ, ਐਂ ਉਹਦੇ ਟਾਇਰ ਵੀ ਲਿਸ਼ਕਾ ਕੇ ਰੱਖਦਾ। ਹੁਣ ਮਹੀਨਾ ਹੋ ਗਿਆ ਉਹ ਖੜੀ ਆ, ਮੀਂਹ 'ਚ ਲਿਬੜਦੀ ਕੋਈ ਪੁੱਛਦਾ ਹੀ ਨਹੀਂ, ਹੁਣ ਕੀ ਹੋ ਗਿਆ, ਕੀ ਫਰਕ ਪੈ ਗਿਆ? ਹਾ ਹਾ ਹਾ, ਜਿਹੜਾ ਨਾ ਮਹਾਰਾਜ ਕਹਿੰਦੇ ਸਹਿਸ ਖੱਟੈ ਲੱਖ ਕੋ ਉੱਠਤਾ ਵੈ ਤ੍ਰਿਪਤ ਨਾ ਆਵੈ ਮਾਇਆ ਪਾਛੈ। ਮਾਇਆ ਦਾ ਮਤਲਬ ਇਕੱਲਾ ਪੈਸਾ ਨਹੀਂ, ਮਟੀਰੀਅਲ, ਹਰ ਚੀਜ਼। ਇੱਕ ਚੀਜ਼ ਮਿਲਦੀ ਹੈ, ਸਟੈਪ ਦੂਜਾ, ਦੂਜੀ ਮਿਲ ਗਈ ਹੁਣ ਇਹਦਾ ਤੀਜਾ, ਹੁਣ ਤੀਜੀ ਮਿਲ ਗਈ ਹੁਣ ਚੌਥਾ। ਜੋ ਮਿਲਦਾ ਹੈ ਉਹਨੂੰ ਭੁੱਲ ਜਾਂਦਾ ਹੈ ਅਗਲਾ। ਜਿਹੜੇ ਬਹੁਤੇ ਨਿੱਕੇ ਨਿਆਣੇ ਨੇ ਇੱਕ ਚੌਕਲੇਟ ਦੇ ਦਿਓ, ਤੁਸੀਂ ਹੱਥ 'ਚ 10 ਫੜ ਲਓ, ਉਹ ਆਪਣੇ ਵਾਲੀ ਨਹੀਂ ਵੇਖਦਾ, ਕਹੇਗਾ ਆਹ ਦੇ, ਜਿਹੜੀ ਦੂਜੀ ਵੀ ਫੜਾ, ਤੀਜੀ ਵੀ ਫੜਾ, ਚੌਥੀ ਵੀ ਫੜਾ। ਯਾਰ ਕਿੰਨਾ ਵਧੀਆ, ਮੁਰਗੀ ਰੋਜ਼ ਇੱਕ ਆਂਡਾ ਦੇਈ ਜਾਂਦੀ, ਤੂੰ ਸਾਰੇ ਆਂਡੇ ਜ਼ਰੂਰੀ ਕੱਢਣੇ ਨੇ? ਤੂੰ ਖੁਸ਼ ਰਹਿ ਜਿੰਨਾ ਮਿਲੀ ਜਾਂਦਾ, ਖੁਸ਼ ਰਹਿਣ ਲਈ ਕਿੰਨਾ ਕੁਝ ਹੈ। ਹੁਣ ਤੁਹਾਡੇ 'ਚੋਂ ਕਈ ਰੋਣਾ, ਮੈਂ ਕੀ ਕਰਾਂ, ਨਾ ਬੱਚਾ ਹੈ, ਨਾ ਘਰ ਵਾਲੀ ਹੈ, ਨਾ ਘਰ ਹੈ, ਫਿਰ ਮੈਂ ਕੀ ਕਰਾਂ, ਮੈਨੂੰ ਤਾਂ ਟੈਨਸ਼ਨ ਬਹੁਤ ਹੈ। ਕੱਲ੍ਹ ਮੈਂ ਪੜ੍ਹਦਾ ਸੀ, ਇੱਕ ਬੰਦੇ ਨੇ ਲਿਖਿਆ, ਕਹਿੰਦਾ ਮੈਂ ਬਹੁਤ ਔਖਾ ਹੋਏ, ਮੈਨੂੰ ਹੋਰ ਕੋਈ ਚਿੰਤਾ ਨਹੀਂ, ਮੈਨੂੰ ਹੋਰ ਕੋਈ ਚਿੰਤਾ ਨਹੀਂ, ਕਹਿੰਦਾ ਮੈਨੂੰ ਵਿਆਹ ਦਾ ਕੋਈ ਫਿਕਰ ਨਹੀਂ, ਬਸ ਇੱਕੋ ਹੀ ਟੈਨਸ਼ਨ ਹੈ ਕਿ ਕਹਿੰਦਾ ਮੇਰੇ ਨਿਆਣਿਆਂ ਦੀ ਪੜ੍ਹਾਈ ਬਹੁਤ ਲੇਟ ਹੋ ਰਹੀ ਹੈ। ਕਹਿੰਦਾ ਆ ਕਈਆਂ ਨੂੰ ਹੁਣ ਸਮਝ ਆਈ ਬਾਅਦ 'ਚ,
ਕਹਿੰਦਾ ਹੋਰ ਮੈਨੂੰ ਬਹੁਤੀ ਕਾਹਲੀ ਨਹੀਂ ਵਿਆਹ ਦੀ, ਪਰ ਮੇਰੇ ਨਿਆਣਿਆਂ ਦੀ ਪੜ੍ਹਾਈ ਲੇਟ ਹੋ ਰਹੀ ਹੈ, ਫਿਕਰ ਇਸ ਗੱਲ ਦਾ ਮੈਨੂੰ, ਵਿਆਹ ਦੀ ਮੈਨੂੰ ਕੋਈ ਕਾਹਲੀ ਨਹੀਂ। ਅੱਛਾ ਸੋਚੀ ਜੋ ਬੈਠੇ ਕਿਹੜਾ ਮੁੱਲ ਲੱਗਦਾ ਵੇ, ਟੈਨਸ਼ਨ ਹੀ ਹੈ ਪਾਈ ਰੱਖੋ।